बिस्मिल्लाहिर्रहमानिर्रहीम अस्सलामुअलैकुम वरहमतुल्लाहि वबरकातुहू। की हाल है सज्जन मित्रों, ठीक ठाक हो? उम्मीद करना कि तुम अल्लाह पाक के फजल करम शुक्र और रहमत नाल बिल्कुल ठीक ठाक होवोगे। मैं थोड़ा बंदन चीज अशफाक अहमद और तुम देख रही हो पंजाबी ऑफिशियल टीवी। फर्स्ट ऑफ आल सब दोस्तों ने मेरी तरफों रमज़ानतुल मुबारक का तीसरा जुमा बहुत बहुत ज़्यादा मुबारक होए। तो पहले नंबर से जनाबे वाला अज फिर दसना चाहवा तुम्हें मैं कि अज फिर तुहाडे भाई की सियालकोट अफतारी है। सियालकोट एक पार्टी है दावते भी मैं बिग अफतारी बहुत बहुत वे अज उ भी सैलैब्रिटीज आ रहे हैं। तो ताे भरा की भी शिरकत है इंशाल्लाह अजीज़ सैरी सॉरी असर की नमाज पढ़ के जावे। तो असी लगे हैं जनाब छत से माल पान। तो रात की हुई है बारिश और छत के जनाबे वाला पानी हो खड़ा, ठीक है। तो यह तोड़े जड़े ने ना यह तोड़े चुक थोड़ी परे शिफ्ट कर लें फिर जहाँ झाड़ू छड़ मुड़ा कल गुआ के छत पानी कड़ लें। यह ना आई ना पानी कहीं फिर बारिश आई क्योंकि मौसम तो बड़ा एक लैवल तो होया पाया। आए हाए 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 माशाला माशाला चेक करो जनाब मौसम क्या बात है क्या बात है। रोजे ठंडे गुजर रहे हैं माशाला सारे कमेंट सैक्शन दसना भाई किड़े किड़े साइड से बारिश हो रही यार रोजे कैसे गुजर रहे हैं माशाला। आए हाए क्या बात है यार यह मौसम बड़ा एक लैवल का हो गया ना धुप ना छा ना गर्मी ना सर्दी बहुत ही ठंडा और प्यारा मौसम क्या बात है माशाल्लाह। अच्छा तो जनाब अल्लाह अज साढ़े को डे रूटीन कुछ खास नहीं है क्योंकि अज जुमा छुट्टी है। रात की लेबर शेबर छुट्टी का चला गई है। कल ही कटर शामी चलाया लैट चला गई बंद की हूँ कल फिर सुबह चलावे। मुंडे जनाब बैठे ने छांटी दे अपनी जनाब फॉर्च्यूनर खड़ी है। रात की गड्डी एक लोहे वाली आई जो साढ़े सामने सवार गए लेकिन उन्होंने मैं सैटिंग करवाना क्योंकि साड़ी गड्डी एक दो आनी है फिर सू परेशानी पड़नी है, ठीक है। मैं उड़े क्या यार रात मौसम बारिश वाला हो गया तो सील भर छड़े है ना बारिश आ गए फिर गिली हो जाए लेकिन मुंडे एडा ख्याल नहीं करते जब तक मगर ना चलो बस फिर देख लो काम ना कराओ मुंडे काम नहीं करते। मैं तो एक्सपीरियंस रहा दस जो मगल नहीं करते लेकिन है हूँ फिर वाश लगे कि खुश करो करनी पेगी फिर भरनी पेगी। तो हूँ जनाब चलने छांटी वाले पास लड़के जनाब बैठे नहीं छांटी दे ते अही चलने जनाब जला दें छांटी दे छुरी है दोस्तों है भाई छुरी छुरियां जनाब घूमो गई लभना जरूरी है क्योंकि छंटी जारी छुरी तो बगैर नहीं होंगी छापर जारी बोतल छुरी तो बगैर लगते नहीं। लो जनाब छांटी जनाब घर आए हैं अलहमदुल्ला तकरीबन कोई 350-400 किलो छांटी की है। तो टाइम हो गया लाभा ला करे 10:15 तो हूँ जनाब खाद शादी करवाइए फिर जुम्मे की तैयारी करिए। अलहमदुल्ला जनाब खाद शादी करवाए कटिंग भी करवाए हूँ जनाब करने कपड़े स्त्री फिर जनाब अपनी लाडो रानी जी इन्हें भी वाश करना क्योंकि अभी बारिश पई रही है तो काफ़ी डस्ट वगैरह गंदी शंदी हुई पई है। तुम देख लो जनाब वाला छत भी देखो तो इन जनाब ये धोना है भलू इतों जरा रहा चीज़ें जो साफ कश ने गड्डी इतने मैं बाल के ना सैड से करके तो इतने गड्डी धोनी है मैं ठीक है निकाह पढ़ा लाँगे निकाह की दूसरी गल हो नहीं चाहिए तभी जाए मेरी
ਮੈਂ ਨੀ ਲਾਇਆ ਨਾ ਅਲਹਮਦੁਲਿਲਾ ਜੀ ਰੈਡੀ ਹੋ ਗਿਆ ਜਾ ਰਿਹਾ ਜੁਮਾ ਪੜ੍ਹਨ ਵਾਸਤੇ ਅਲਹਮਦੁਲਿਲਾ ਜੀ ਜੁਮਾ ਅਦਾ ਕਰ ਰਹੇ ਹਾਂ ਔਰ ਜਨਾਬ ਹਾਲਤ ਤਬੀਅਤ ਬਹੁਤ ਜ਼ਰਾ ਖਰਾਬ ਹੋ ਗਈ ਹੈ ਅਤੇ ਵੀਡੀਓ ਮੈਂ ਐਡਿਟ ਕਰਨ ਵਾਲੀ ਹੈ ਜੀ ਕੱਲ੍ਹ ਦੀ ਵੀਡੀਓ ਬਣਾਈ ਦੀ ਹੈ ਅਤੇ ਉਹ ਜਨਾਬ ਹਾਲਤ ਪੂਰੀ ਐਡਿਟ ਕਰਨ ਵਾਲੀ ਹੈ ਤਬੀਅਤ ਬਹੁਤ ਖਰਾਬ ਹੈ ਜਨਾਬ ਮੋਸ਼ਨ ਲੱਗਦੇ ਨੇ ਅਤੇ ਤੁਹਾਡਾ ਭਾਈ ਲੱਗਾ ਰੈਸਟ ਕਰਨ ਸੌਣ ਅਤੇ ਅਗਰ ਜੇ ਤਬੀਅਤ ਨੇ ਸਾਥ ਦਿੱਤਾ ਤਾਂ ਵੀਡੀਓ ਐਡਿਟ ਕਰਕੇ ਸ਼ਾਮ ਨੂੰ ਅਪਲੋਡ ਕਰ ਦਿਆਂਗੇ ਅਤੇ ਫਿਰ ਕੱਲ੍ਹ ਹੁਣ ਜਨਾਬ ਹਾਲਤ ਤੁਹਾਡਾ ਭਾਈ ਕਰੇਗਾ ਰੈਸਟ ਅਫਤਾਰੀ ਦੇ ਵੀ ਮੇਰੇ ਖਿਆਲ 'ਚ ਨਹੀਂ ਜਾਣ ਕਿਉਂਕਿ ਮਸਾ ਜੁਮਾ ਪੜ੍ਹ ਕੇ ਆਇਆ ਅਤੇ ਵੀਡੀਓ ਜਿਹੜੀ ਜਨਾਬੇ ਵਾਲਾ ਹੁਣ ਐਡਿਟ ਉਮਰ ਭਾਈ ਨੂੰ ਕਹਿੰਦੇ ਕਿ ਤੂੰ ਕਰ ਦੇ ਯਾਰ ਨਹੀਂ ਤਾਂ ਫਿਰ ਦੇਖਾਂਗੇ ਅਗਰ ਅਫਤਾਰੀ ਤੋਂ ਬਾਅਦ ਕੋਈ ਤਬੀਅਤ ਕੋਈ ਠੀਕ ਹੋਈ ਐਡਿਟ ਕਰ ਲਵਾਂਗੇ ਨਹੀਂ ਫਿਰ ਕੱਲ੍ਹ ਇਨਸ਼ਾ ਅੱਲਾ ਅਪਲੋਡ ਕਰਾਂਗੇ ਵੀਡੀਓ ਹੋਰ ਕਈ ਸੌਲੀ ਹੈ ਅੱਛਾ ਜਨਾਬੇ ਵਾਲਾ ਤੁਹਾਡੇ ਨਾਲ ਨੇ ਇੱਕ ਗੱਲ ਸ਼ੇਅਰ ਕਰਨੀ ਹੈ ਗੱਲ ਸ਼ੇਅਰ ਇਹ ਕਰਨੀ ਹੈ ਕਿ ਯਾਰ ਮੈਂ ਸੁੱਤੇ ਨਾ ਉੱਠਿਆ ਨਮਾਜ਼ ਅਸਰ ਅਦਾ ਕੀਤੀ ਹੈ ਅਤੇ ਨਾਲ ਹੀ ਨਾ ਪੇਟ 'ਚ ਦਰਦ ਔਰ ਦਿਲ ਫਿਰ ਖਰਾਬ ਹੋਣਾ ਸ਼ੁਰੂ ਹੋ ਗਿਆ ਜਿੰਨੀ ਦੇਰ ਤੱਕ ਮੈਂ 2-2.5 ਘੰਟੇ ਜੁਮਾ ਅਦਾ ਕਰਨ ਦਾ ਸੁੱਤਾ ਰਿਹਾ ਬਿਲਕੁਲ ਮੈਂ ਠੀਕ ਰਿਹਾ ਨੀਂਦਰ ਬੜੇ ਸਕੂਨ ਦੀ ਔਰ ਬੜੀ ਪਿਆਰੀ ਔਰ ਮਜ਼ੇਦਾਰ ਨੀਂਦਰ ਆਈ ਹੈ ਆਇਆ ਕਿ ਯਾਰ ਇਸ ਲੋਜਿਕ ਦਾ ਮੈਨੂੰ ਹਜੇ ਤੱਕ ਸਮਝ ਨਹੀਂ ਆਇਆ ਕਿ ਬੰਦਾ ਜਿਹੜਾ ਸੌਂਦਾ ਬਿਮਾਰੀ ਵੀ ਉਹਦੇ ਨਾਲ ਸੌ ਜਾਂਦੀ ਹੈ ਕਿ ਜਾਂ ਜਿਹੜਾ ਬੰਦਾ ਸੁੱਤੇ ਦਾ ਹੁੰਦਾ ਬਿਮਾਰੀ ਉਹਦੇ ਅਟੈਕ ਨਹੀਂ ਕਰਦੀ ਜਾਂ ਕੀ ਸੀਨ ਹੈ ਇਸ ਲੋਜਿਕ ਦੀ ਮੈਨੂੰ ਹਜੇ ਤੱਕ ਸਮਝ ਨਹੀਂ ਆਈ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਜੇ ਕਿਸੇ ਮੇਰੇ ਭਰਾ ਨੂੰ ਪਤਾ ਤਾਂ ਕਮੈਂਟ ਸੈਕਸ਼ਨ ਯਾਰ ਜ਼ਰੂਰ ਦੱਸ ਦੇਣਾ ਕਿ ਜਦੋਂ ਬੰਦਾ ਸੌਂਦਾ ਬਿਮਾਰੀ ਉਹਦੇ ਅਟੈਕ ਨਹੀਂ ਕਰਦੀ ਜਾਂ ਬੰਦਾ ਜਦੋਂ ਸੌਂਦਾ ਬਿਮਾਰੀ ਉਹਦੇ ਨਾਲ ਹੀ ਸੌ ਜਾਂਦੀ ਹੈ ਬੰਦੇ ਨੂੰ ਤੰਗ ਨਹੀਂ ਕਰਦੀ ਜਾਂ ਕੀ ਸੀਨ ਹੈ ਇਹਦੀ ਮੈਨੂੰ ਸਮਝ ਹਜੇ ਤੱਕ ਨਹੀਂ ਆਈ ਤਾਂ ਤੁਸੀਂ ਯਾਰ ਪਲੀਜ਼ ਦੱਸ ਦੇਣਾ ਜਿਹਨੂੰ ਪਤਾ ਫਿਲਹਾਲ ਤੁਸੀਂ ਨਾ ਮੌਸਮ ਨੂੰ ਇੰਜੋਏ ਕਰੋ ਬੱਦਲਾਂ ਨੂੰ ਇੰਜੋਏ ਕਰੋ ਦੇਖੋ ਹਾਂ ਓਏ ਹੋਏ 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 ਕਿਆ ਪਿਆਰਾ ਸੀਨ ਹੋਇਆ ਪਿਆ ਜਨਾਬ ਸ਼ਾਮ ਦਾ ਜੁਮੇ ਤੁਲ ਮੁਬਾਰਕ ਦਾ ਓਏ ਹੋਏ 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 ਕੀ ਸੀਨ ਹੈ ਯਾਰ ਮੌਸਮ ਜਨਾਬ ਬੜਾ ਹੀ ਆਊਟ ਕਲਾਸ ਸਟੈਂਡਿੰਗ ਬਣਿਆ ਹੋਇਆ ਨਾ ਹੀ ਧੁੱਪ ਨਾ ਹੀ ਛਾਂ ਨਾ ਹੀ ਗਰਮੀ ਨਾ ਹੀ ਸਰਦੀ ਲੈਵਲ ਦਾ ਮੌਸਮ ਪਿਆਰਾ ਮੌਸਮ ਜ਼ਬਰਦਸਤ ਕਿਸਮ ਦਾ ਠੀਕ ਹੈ ਕਿਆ ਸੀਨ ਹੈ ਯਾਰ ਅੱਲਾ ਦੀ ਕਸਮ ਮਨੇ ਕੈਸਾ ਮੌਸਮ ਹੋਇਆ ਪਿਆ ਯਾਰ ਇਹੋ ਜਿਹੇ ਮੌਸਮ 'ਚ ਬੰਦੇ ਨੂੰ ਕੀ ਕਰਨਾ ਚਾਹੀਦਾ ਥੱਲੇ ਬਣਾ ਨਹਾਉਣਾ ਚਾਹੀਦਾ ਚੱਲ ਨਹਾ ਗਿਆ ਚੱਲ ਥੱਲੇ ਇਹੋ ਜਿਹੇ ਮੌਸਮ ਮਤਲਬ ਠੰਡੇ ਪਾਣੀ ਨਹਾਉਣਾ ਚਾਹੀਦਾ ਠੀਕ ਹੈ ਅਤੇ ਕੋਸ਼ਿਸ਼ ਕਰੋ ਤੇ ਕਰੀ ਨਹਾਓ ਤਾਂ ਮੌਸਮ ਨੂੰ ਇੰਜੋਏ ਕਰੋ ਹਾਂ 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 ਕਿਆ ਬਾਤ ਹੈ ਯਾਰ ਮਾਸ਼ਾਅੱਲਾ ਅਫਤਾਰੀ ਤੋਂ ਬਾਅਦ ਵੀ ਜਨਾਬ ਤੁਹਾਡੇ ਭਾਈ ਤਬੀਅਤ ਬਹੁਤ ਜ਼ਰਾ ਨਾਸਾਜ਼ ਹੋ ਗਈ ਸੀ ਅਫਤਾਰੀ ਵੀ ਅਛੇਤੀ ਕਿਰਿਆ ਨਹੀਂ ਕਰ ਸਕਿਆ ਔਰ ਖਾਣਾ ਵਗੈਰਾ ਵੀ ਮੈਂ ਨਹੀਂ ਖਾਧਾ ਕਿਉਂਕਿ ਪੇਟ 'ਚ ਬਹੁਤ ਜ਼ਰਾ ਗੜਬੜੀਸ਼ਣ ਹੈ ਅਤੇ ਮੈਂ ਸੋਚਿਆ ਪਹਿਲਾਂ ਦਵਾਈ ਲਿਆ ਕੇ ਆਈਏ ਦਵਾਈ ਲਿਆ ਕੇ ਅਤੇ ਆਉਣ ਕੇ ਨਾ ਅਤੇ ਫਿਰ ਥੋੜ੍ਹਾ ਜਿਹਾ ਖਾਣਾ ਖਾਵਾਂਗੇ ਫਿਰ ਦਵਾਈ ਖਾਵਾਂਗੇ ਫਿਰ ਰੈਸਟ ਕਰਾਂਗੇ ਇਨਸ਼ਾਅੱਲਾ ਨਮਾਜ਼ ਇਸ਼ਾ ਜ਼ਰੂਰ ਅਦਾ ਕਰਾਂਗੇ ਇਹ ਜਿਹੜਾ ਮੈਡੀਕਲ ਸਟੋਰ ਨੇ ਇਕੱਠੇ 5-7 ਅਤੇ ਇਨਸ਼ਾਅੱਲਾ ਤੁਹਾਨੂੰ ਦਵਾਈ ਲੈਂਦੇ ਹਾਂ ਅਤੇ ਫਿਰ ਨਿਕਲਿਆ ਕਾਰਖਾਨੇ ਮੈਡੀਸਨ ਜਨਾਬ ਲੈ ਲਈਏ ਡਾਕਟਰ ਸਾਹਿਬ ਨੇ ਕਿਹਾ ਜਨਾਬ ਵਾਲਾ ਕਿ ਲੂਣੀ ਚੀਜ਼ ਮਿਰਚ ਮਸਾਲੇ ਵਾਲੀ ਸਾਲਣ ਰੋਟੀ ਪਰਾਠਾ ਇੰਝ ਦੀਆਂ ਚੀਜ਼ਾਂ ਨਹੀਂ ਖਾਣੀਆਂ ਖਿਚੜੀ ਖਾਣੀ ਹੈ ਔਰ 2-3 ਦਿਨ ਜਿਹੜਾ ਨਾ ਪਰਹੇਜ਼ ਕਰਨਾ ਲੂਣੀਆਂ ਚੀਜ਼ਾਂ ਤੋਂ ਚਟਪਟੀਆਂ ਚੀਜ਼ਾਂ ਤੋਂ ਅਤੇ ਖਿਚੜੀ ਵਗੈਰਾ ਖਾਣੀ ਹੈ ਅਤੇ ਇਨਸ਼ਾਅੱਲਾ ਵਾਲਾ ਅਸੀਂ ਠੀਕ ਹੋਏਗਾ ਅਤੇ ਜਨਾਬ ਵਾਲਾ ਰੋਜ਼ੇ ਵੀ ਨੇ ਅਤੇ ਇਹਤਿਆਤ ਵੀ ਹੁੰਦਾ ਛੱਡੀ ਹੈ ਇਨਸ਼ਾਅੱਲਾ ਰੋਜ਼ੇ ਜ਼ਰੂਰ ਰੱਖਣੇ ਨੇ ਜਨਾਬ ਵਾਲਾ ਭਾਵੇਂ ਤਬੀਅਤ ਜਿੰਨੀ ਮਰਜ਼ੀ ਖਰਾਬ ਹੋਈਏ ਫਿਲਹਾਲ ਜਨਾਬ ਵਾਲਾ ਕਰਨੀ ਅੱਜ ਦਾ ਵਲਾਗ ਇੱਥੇ ਖਤਮ ਆਪਣੇ ਮੇਜ਼ਬਾਨ ਬੰਦਿਆਂ ਨੇ ਜਿਹੜੇ ਸ਼ੌਕ ਹੈ ਮੈਨੂੰ ਇਜਾਜ਼ਤ ਆਪਣਾ ਬਹੁਤ ਸਾਰਾ ਖਿਆਲ ਰੱਖਣਾ ਦੁਆਵਾਂ ਯਾਦ ਰੱਖਣਾ ਫੀ ਈਮਾਨ ਅੱਲਾ ਓਕੇ ਅੱਲਾ ਹਾਫਿਜ਼